ਮਲੇਰਕੋਟਲਾ ਸ਼ਹਿਰ ਦਾ ਰਹਿਣ ਵਾਲਾ ਮੁਹੰਮਦ ਨਦੀਮ ਜੋ 85% ਅੰਗਹੀਣ ਹੈ ਅਤੇ ਉਹ ਪਾਵਰ ਲਿਫਟਿੰਗ ਦਾ ਇੱਕ ਚੰਗਾ ਖਿਡਾਰੀ ਹੈ। ਜੀ ਹਾਂ, ਪਾਵਰ ਲਿਫਟਿੰਗ ਜਾਣੀ ਕਿ ਜ਼ਿਆਦਾ ਭਾਰ ਚੁੱਕਣ ਵਾਲਾ ਇਸ ਅੰਗਹੀਣ ਖਿਡਾਰੀ ਵੱਲੋਂ ਸੂਬੇ ਦੇ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਨਾਮਣਾ ਖੱਟਿਆ ਹੈ ਅਤੇ ਜਿੱਤ ਹਾਸਲ ਕੀਤੀ ਗਈ ਹੈ। ਵਿਦੇਸ਼ਾਂ ਦੀ ਧਰਤੀ ਤੋਂ ਵੀ ਜਿੱਤ ਹਾਸਲ ਕਰਨ ਵਾਲਾ ਖਿਡਾਰੀ ਮੁਹੰਮਦ ਨਦੀਮ ਇਨ੍ਹੀਂ ਦਿਨੀਂ ਸਰਕਾਰ ਦੀ ਬੇਰੁਖੀ ਦਾ ਸ਼ਿਕਾਰ ਹੋ ਰਿਹਾ ਹੈ। ਅੰਗਹੀਣ ਖਿਡਾਰੀ ਮੁਹੰਮਦ ਨਦੀਮ ਜੋ ਕਿ ਪਿਛਲੇ ਕਈ ਸਾਲਾਂ ਤੋਂ ਪਾਵਰ ਲਿਫਟਿੰਗ ਦਾ ਖਿਡਾਰੀ ਹੈ, ਜਿਸਨੇ ਕਿ ਆਪਣਾ ਇੱਕ ਜਿਮ ਵੀ ਬਣਾਇਆ ਹੋਇਆ ਹੈ ਜਿੱਥੇ ਉਹ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿ ਕੇ ਚੰਗਾ ਸਰੀਰ ਬਣਾਉਣ ਦੀ ਪ੍ਰੇਰਣਾ ਦਿੰਦਾ ਹੈ ਅਤੇ ਖੇਡਾਂ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਦਾ ਹੈ। ਆਪਣਾ 15 ਕਿਲੋ ਵਜਨ ਘਟਾਇਆ, ਮੈਨੂੰ ਤਾਂ ਪਤਾ ਕਿੰਨੀ ਕਰਾਉਂਦੇ ਨੇ, ਬਹੁਤ ਸਾਰਿਆਂ ਨੇ ਰਿਜ਼ਲਟ ਦਿੱਤਾ ਇਹਨਾਂ ਨੇ, ਹੋਰਾਂ ਜਿੰਮ ਜਾ ਕੇ ਉੱਥੇ ਮਿਲਿਆ ਨਹੀਂ, ਉਰੇ ਆ ਕੇ ਦੇਖਿਆ ਤਾਂ ਬਹੁਤ ਰਿਜ਼ਲਟ ਮਿਲਿਆ ਸਾਨੂੰ, ਉਰੇ ਬਹੁਤ ਜਿੰਮਾਂ ਦਾ ਡਿਫਰੈਂਸ ਹੈ, ਉਰੇ ਮਸ਼ੀਨਾਂ ਕੁਝ ਪੁਰਾਣੀਆਂ ਨੇ, ਉਹਦਾ ਕੋਈ ਚੱਕਰ ਨਹੀਂ, ਐਕਸਰਸਾਈਜ਼ ਦਾ ਬਹੁਤ ਡਿਫਰੈਂਸ ਹੈ। ਨਦੀਮ ਵੱਲੋਂ 2 ਕੁਇੰਟਲ 10 ਕਿਲੋ ਤੱਕ ਦਾ ਭਾਰ ਚੁੱਕ ਕੇ ਰਿਕਾਰਡ ਬਣਾਇਆ ਹੈ। ਨਦੀਮ ਵੱਲੋਂ ਸੂਬੇ ਦੇ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਜਿੱਤ ਹਾਸਲ ਕਰਕੇ ਆਪਣਾ ਨਾਮ ਕਮਾਇਆ ਹੈ। ਇਸ ਮੌਕੇ ਤੇ ਇਸ ਖਿਡਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਹਿਲਾਂ ਜਦੋਂ ਇਸ ਖੇਡ ਦੇ ਵਿੱਚ ਆਇਆ ਤਾਂ ਉਸ ਦਾ ਮਜ਼ਾਕ ਬਹੁਤ ਸਾਰੇ ਲੋਕਾਂ ਵੱਲੋਂ ਉਡਾਇਆ ਗਿਆ ਕਿਉਂਕਿ ਉਹ ਅੰਗਹੀਣ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਮਿਹਨਤ ਤੋਂ ਬਾਅਦ ਲੋਕਾਂ ਨੂੰ ਗਲਤ ਸਾਬਿਤ ਕੀਤਾ। ਇਹ ਖਿਡਾਰੀ ਇਸ ਗੱਲ ਤੋਂ ਨਿਰਾਸ਼ ਹੈ ਕਿ ਉਹ ਆਪਣੇ ਦੇਸ਼ ਅਤੇ ਆਪਣੇ ਸੂਬੇ ਦੇ ਲਈ ਕਿੰਨਾ ਕੁਝ ਕਰ ਚੁੱਕਾ ਹੈ ਪਰ ਸਰਕਾਰਾਂ ਵੱਲੋਂ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ। ਨਦੀਮ ਦਾ ਆਖਣਾ ਹੈ ਕਿ ਸਰਕਾਰ ਵੱਲੋਂ ਇੱਕ ਚੰਗੇ ਖਿਡਾਰੀ ਦੇ ਨਾਂ ਤੇ ਉਹਨਾਂ ਦਾ ਮਾਣ ਸਨਮਾਨ ਨੌਕਰੀਆਂ ਜਾਂ ਫਿਰ ਸਨਮਾਨਿਤ ਕਰਕੇ ਦੇਣਾ ਚਾਹੀਦਾ ਹੈ ਤਾਂ ਖਿਡਾਰੀਆਂ ਦੇ ਹੌਸਲੇ ਬੁਲੰਦ ਹੁੰਦੇ ਹਨ। ਪਿਛਲੇ ਲਗਾਤਾਰ 16 ਸਾਲ ਤੋਂ ਮੈਂ ਜਿੰਮ ਲਾਉਂਦਾ ਆ ਰਿਹਾ ਅਤੇ ਨਾਲ ਹੀ ਮੁੰਡਿਆਂ ਨੂੰ ਆਪਣਾ ਜਿੰਮ ਖੋਲ੍ਹ ਕੇ ਪ੍ਰੈਕਟਿਸ ਵੀ ਕਰਾਉਂਦਾ ਆ ਰਿਹਾ। 85% ਮੈਂ ਹੈਂਡੀਕੈਪ ਜੀ, ਅਤੇ ਹੁਣ ਅੱਲਾ ਸ਼ੁਕਰ ਮਹਿਸੂਸ ਨਹੀਂ ਹੁੰਦਾ। ਕਿੱਥੇ ਕਿੱਥੇ ਖੇਡ ਚੁੱਕੇ ਹੁਣ ਤੱਕ ਜੀ? ਮੈਂ ਏਸ਼ੀਆ ਇੰਡੋਨੇਸ਼ੀਆ ਹੋਈ ਸੀ ਪਿਛਲੇ ਸਾਲ, ਉੱਥੇ ਮੇਰੇ ਗੋਲਡ ਆਏ ਸੀ, ਅਤੇ ਨੈਸ਼ਨਲ ਮੈਂ ਆਲ ਓਵਰ ਇੰਡੀਆ ਦੇ ਵਿੱਚ 8 ਵਾਰ ਜਿੱਤ ਚੁੱਕੇ ਹਾਂ ਚੈਂਪੀਅਨਸ਼ਿਪ, ਅਤੇ ਪੂਰੇ ਲਗਭਗ ਪੂਰੇ ਪੰਜਾਬ ਦੇ ਵਿੱਚ ਹੀ ਮੈਂ 16 ਵਾਰ ਮੈਡਲ ਜਿੱਤ ਚੁੱਕਿਆ, ਪੰਜਾਬ ਸਾਰੇ ਸ਼ਹਿਰਾਂ 'ਚ ਖੇਡ ਚੁੱਕਿਆ ਹਾਂ ਜੀ। ਸਰਕਾਰਾਂ ਨੂੰ ਇਹੀ ਚਾਹੀਦਾ ਹੈ ਕਿ ਜਿੱਦਾਂ ਸਾਡੇ ਵਰਗੇ ਲੜਕੇ ਗੇਮ ਕਰਦੇ ਆ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਨ, ਕਿਉਂਕਿ ਜਿੰਮ ਦੀ ਜਿਹੜੀ ਖੇਲ ਹੈ ਉਹ ਬਹੁਤ ਮਹਿੰਗੀ ਹੈ, ਉਹ ਹਰ ਕੋਈ ਅਫੋਰਡ ਨਹੀਂ ਕਰ ਸਕਦਾ, ਅਤੇ ਸਰਕਾਰ ਨੂੰ ਇਹ ਚਾਹੀਦਾ ਹੈ ਕੋਈ ਪੈਨਸ਼ਨ ਵਗੈਰਾ ਜਾਂ ਸਰਕਾਰੀ ਜਿੱਦਾਂ ਕੋਈ ਨੈਸ਼ਨਲ ਜਿੱਤ ਕੇ ਆਉਂਦਾ ਮੈਡਲ ਲੈ ਕੇ ਆਉਂਦਾ, ਜਿੱਦਾਂ ਹੋਰ ਖੇਲਾਂ ਵਾਲਿਆਂ ਨੂੰ ਨਕਦ ਰਾਸ਼ੀ ਦਿੱਤੀ ਜਾਂਦੀ ਹੈ ਜਾਂ ਜੋਬ ਦਿੱਤੀ ਜਾਂਦੀ, ਉਹਦਾ ਸਾਨੂੰ ਵੀ ਪ੍ਰੋਵਾਈਡ ਕੀਤੀ ਜਾਵੇ, ਕਿਉਂਕਿ ਸਾਡੀ ਜਿਹੜੀ ਪਾਵਰ ਲਿਫਟਿੰਗ ਹੈ, ਪੈਰਾ ਪਾਵਰ ਲਿਫਟਿੰਗ ਕਿਹਾ ਜਾਂਦਾ, ਇਹ ਓਲੰਪਿਕ ਦੇ ਵਿੱਚ ਹੈ ਪਰ ਪੰਜਾਬ ਗੌਰਮੈਂਟ ਇਹਦੇ ਵੱਲ ਧਿਆਨ ਨਹੀਂ ਦੇ ਰਹੀ। ਵਿਦੇਸ਼ ਵਿੱਚ ਮੈਂ ਇੰਡੋਨੇਸ਼ੀਆ ਗਿਆ ਅਤੇ ਉੱਥੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਸੀ, ਅਤੇ ਉੱਥੇ 12 ਮੁਲਕ ਨੇ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਮੈਂ ਇੰਡੀਆ ਨੂੰ ਰਿਪ੍ਰੈਜੈਂਟ ਕੀਤਾ ਸੀ, ਅਤੇ ਉਹਦੇ ਵਿੱਚ ਮੇਰਾ ਗੋਲਡ ਮੈਡਲ ਆਇਆ। ਸਰਕਾਰ ਨੂੰ ਚਾਹੀਦਾ ਹੀ, ਮੈਂ ਇੰਨੇ ਮੈਡਲ ਜਿੱਤ ਚੁੱਕਿਆ ਹਾਂ ਅਤੇ ਮੈਂ ਲਗਾਤਾਰ ਆਪਣੇ ਖਰਚੇ 'ਚ ਗੇਮ ਕਰਦਾ ਆ ਰਿਹਾ, ਆਪਣੇ ਪੱਲੇ ਖਰਚਾ ਕਰਕੇ ਜਾ ਰਿਹਾ, ਹੁਣ ਵੀ ਤਿਆਰੀ ਕਰਨ ਲੱਗਾ, ਆਪਣਾ ਜਿੰਮ ਖੋਲ੍ਹਿਆ, ਖਰਚਾ ਹੋਈ ਜਾਂਦਾ ਇਹਦੇ ਨਾਲ, ਅਤੇ ਸਰਕਾਰਾਂ ਹਾਲ ਤੱਕ ਦਾ ਵੀ ਧਿਆਨ ਦਿੱਤਾ ਹੈ, ਅਤੇ ਮੈਨੂੰ ਦੇਖ ਕੇ ਕਈ ਮੁੰਡੇ ਮੋਟੀਵੇਟ ਵੀ ਹੁੰਦੇ ਆ ਪਰ ਜ਼ਿਆਦਾਤਰ ਡੀਮੋਟੀਵੇਟ ਵੀ ਹੁੰਦੇ ਆ ਵੀ ਸਰਕਾਰ ਨੇ ਇਹਨਾਂ ਨੂੰ ਕੁਝ ਦਿੱਤਾ ਸੀ, ਗੇਮ ਵੱਲ ਕਿਉਂ ਜਾਈਏ, ਕਿਉਂਕਿ ਗੇਮ ਬੰਦਾ ਤਾਂ ਹੀ ਕਰਦਾ ਜੇ ਉਹਨੂੰ ਅੱਗੇ ਕੋਈ ਫਿਊਚਰ ਮਿਲੂਗਾ, ਜੇ ਗੇਮ 'ਚ ਉਹਦੇ ਕੋਈ ਫਿਊਚਰ ਹੀ ਨਹੀਂ ਮਿਲਦਾ ਹੈਗਾ ਫਿਰ ਬੱਚਾ ਕਿਉਂ ਕਰੂਗਾ। ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋਈ ਅਤੇ ਮੈਂ ਆਪਣੇ ਆਪ 'ਚ ਮੈਨੂੰ ਥੋੜ੍ਹੀ ਖੁਸ਼ੀ ਮਿਲੀ ਕਿ ਮੈਨੂੰ ਲੋਕ ਹੈਂਡੀਕੈਪ ਸਮਝ ਦਿੱਤੀ ਆ, ਜਦੋਂ ਮੈਂ ਸ਼ੁਰੂ ਕੀਤੀ ਸੀ ਹੈਗਾ ਵੀ ਐਵੇਂ, ਚਲੋ ਲੋਕ ਇੱਦਾਂ ਮਜ਼ਾਕ ਉਡਾਉਂਦੇ ਸੀ, ਟਿੱਚਰਾਂ ਕਰਦੇ ਸੀ ਸਟਾਰਟਿੰਗ 'ਚ, ਅਤੇ ਮੈਂ ਇਹ ਆ ਵੀ ਆਪਣੀ ਫੀਲਡ ਦੇ ਵਿੱਚ ਮੈਂ ਬੈਸਟ ਕੀਤਾ ਅਤੇ ਅੱਗੇ ਵੀ ਇਨਸ਼ਾਅੱਲਾ ਹੋਰ ਵੀ ਕਰਦੇ ਹਾਂ। ਸਰਕਾਰਾਂ ਦਾ ਧਿਆਨ ਕੋਈ ਨਹੀਂ ਹੈਗਾ ਇਸ ਟਾਈਮ, ਸਰਕਾਰਾਂ ਧਿਆਨ ਦੇਣ ਤਾਂ ਜ਼ਿਆਦਾ ਵਧੀਆ। ਮੈਂ ਕਾਫੀ 3-4 ਸਾਲ ਤੋਂ ਮੈਂ ਸਟੇਟ ਅਵਾਰਡ ਖਾਤਰ ਅਪਲਾਈ ਕਰਦਾ ਆ ਰਿਹਾ, ਜੋ ਕਿ ਹੈਂਡੀਕੈਪ ਬੰਦੇ ਨੂੰ ਮਿਲਿਆ ਜਾਂਦਾ ਹਰ ਇੱਕ ਜ਼ਿਲ੍ਹੇ 'ਚ, 3 ਦਸੰਬਰ ਨੂੰ ਹੈਂਡੀਕੈਪ ਡੇ 'ਤੇ ਸਰਕਾਰ ਦਿੰਦੀ ਹੈ। ਮੈਂ ਪਿਛਲੇ ਹਰ ਸਾਲ ਫਾਈਲ ਸੰਗਰੂਰ ਆਪਣੇ ਡੀ ਸੀ ਦਫ਼ਤਰ ਜਮ੍ਹਾਂ ਕਰਾ ਕੇ ਆਉਣਾ ਅਤੇ ਮੇਰੀ ਰਿਜੈਕਟ ਹੋ ਰਹੀ ਹੈ ਫਾਈਲ, ਜਦਕਿ ਮੇਰੇ ਜਿਹੜੇ ਅੰਕ ਹੁੰਦੇ ਆ ਉਹ ਸਾਰੇ ਪੂਰੇ ਆ, ਪਰ ਸਰਕਾਰ ਮੈਨੂੰ ਸਟੇਟ ਅਵਾਰਡ ਖਾਤਰ ਹਾਲ ਤੱਕ ਮੈਨੂੰ ਸਟੇਟ ਅਵਾਰਡ ਨਹੀਂ ਦਿੱਤੀ, ਜਦਕਿ ਮੇਰੇ ਨਾਲ ਦੇ ਜਿਹੜੇ ਟੀਮ ਦੇ ਦੂਜੇ ਮੈਂਬਰ ਸੀ, ਜਿਹੜੇ ਮੇਰੀ ਟੀਮ ਦੇ ਨਾਲ ਦੂਜੇ ਮੈਂਬਰ ਤੇ ਉਹ ਮੈਂਬਰਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਜ਼ਿਲ੍ਹਿਆਂ ਦੇ ਵਿੱਚ ਸਟੇਟ ਅਵਾਰਡ ਮਿਲ ਚੁੱਕਿਆ ਹੈ, ਜਿਹੜੇ ਕਿ ਮੇਰੇ ਤੋਂ ਜੂਨੀਅਰ ਆ, ਪਰ ਮੈਨੂੰ 16 ਸਾਲ ਹੋ ਗਏ ਜੀ ਵਰਕਆਊਟ ਕਰਦੇ, ਮਿਹਨਤ ਕਰਦੇ, ਮੈਨੂੰ ਹਾਲ 3-4 ਸਾਲ ਹੋ ਗਏ ਮੇਰੀ ਫਾਈਲ ਰਿਜੈਕਟ ਕਰਦੇ ਆ ਰਹੇ ਨੇ, ਇਸ ਸਾਲ ਦਸੰਬਰ ਦੇ ਦਿਨ ਹੈ ਅਤੇ ਇਸ ਵਾਰ ਵੀ ਮੈਨੂੰ ਉਮੀਦ ਨਹੀਂ ਹੈਗੀ ਮੈਨੂੰ ਸਰਕਾਰ ਇਨਾਮ ਦੇਊਗੀ। ਮੇਰਾ ਇਸ ਟਾਈਮ ਤਾਂ ਮਨ ਇਹ ਕਰਦਾ ਵੀ ਮੈਂ ਸ਼ਾਇਦ ਗਲਤ ਰਸਤੇ ਤੁਰ ਪਿਆ, ਇਹਨੂੰ ਗੇਮ ਕਰਦੀ ਨਾ, ਸਰਕਾਰ ਦਾ ਜੋ ਰਵੱਈਆ ਦੇਖ ਕੇ
ਮਨ ਕਰਦਾ ਵੀ ਆਪਾਂ ਗੇਮ ਕਰਦੇ ਹੀ ਨਾ, ਇਹਨਾਂ ਨੂੰ ਕੁਛ ਹੋਰ ਕਰ ਲੈਂਦੇ। ਮੁਹੰਮਦ ਨਦੀਮ ਮੇਰੇ ਬਚਪਨ ਦੇ ਦੋਸਤ ਵੀ ਨੇ ਅਤੇ ਮੇਰੇ ਉਸਤਾਦ ਵੀ ਨੇ ਜਿੰਮ ਦੇ ਵਿੱਚ। ਇਹ ਕਾਫੀ ਟਾਈਮ ਤੋਂ ਮਿਹਨਤ ਕਰ ਰਹੇ ਨੇ ਇਸ ਦੇ ਵਿੱਚ। ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ, ਕੋਈ ਆਮਦਨ ਦਾ ਜ਼ਰੀਆ ਵੀ ਨਹੀਂ ਸੀ ਇਹਨਾਂ ਦਾ, ਅਤੇ ਇਹਨਾਂ ਨੇ ਇਹ ਮੁਕਾਮ ਹਾਸਿਲ ਕੀਤਾ। ਅੱਜ ਇਹਨਾਂ ਨੂੰ ਸਟੇਟ ਅਵਾਰਡ ਵਾਸਤੇ ਵੀ ਧੱਕੇ ਖਾਣੇ ਪੈ ਰਹੇ ਨੇ, ਵਾਰ ਵਾਰ DC ਦੇ ਆਫਿਸ ਦੇ ਵਿੱਚ ਜਾਣਾ ਪੈਂਦਾ, ਅਤੇ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਹੈਲਪ ਨਹੀਂ ਹੋ ਰਹੀ। ਅਤੇ ਇਸ ਦੇ ਵਿੱਚ ਡਾਇਟ ਵਗੈਰਾ ਬਹੁਤ ਕਾਫੀ ਮਹਿੰਗੀ ਹੈ, ਸਾਨੂੰ ਵੀ ਪਤਾ, ਮੈਂ ਖੁਦ ਜਿੰਮ ਕਰਦਾ ਹਾਂ ਕਿ ਡਾਇਟ ਬਹੁਤ ਮਹਿੰਗੀ ਹੈ, ਪਰ ਇਹਨਾਂ ਨੂੰ ਕੋਈ ਵੀ ਆਮਦਨ ਦਾ ਜ਼ਰੀਆ ਨਹੀਂ ਹੈਗਾ। ਬਸ ਆਹੀ ਇੱਕ ਇਹਨਾਂ ਦਾ ਜਿੰਮ ਹੈਗਾ, ਲੇਕਿਨ ਇਹਨਾਂ ਸਰਕਾਰ ਨੇ ਅੱਜ ਤੱਕ ਇਹਨਾਂ ਦੀ ਕੋਈ ਵੀ ਨਹੀਂ ਸੁਣੀ ਹੈਗੀ, ਅਤੇ ਨਾ ਹੀ ਇਹਨਾਂ ਨੂੰ ਕੋਈ ਨੌਕਰੀ ਵਗੈਰਾ ਜਾਂ ਕੁਛ ਉਹਨਾਂ ਦਾ ਹੋਰ ਇਹਨਾਂ ਨੂੰ ਅੱਗੇ ਵਧਣ ਲਈ ਕੋਈ ਹੋਰ ਇਹਨਾਂ ਦੀ ਫਾਈਨੈਂਸ਼ਲੀ ਮਦਦ ਵਗੈਰਾ ਕੁਛ ਨਹੀਂ ਕੀਤੀ ਹੈਗੀ ਸਰਕਾਰ। ਹੋਰ ਲੋਕ ਜਿੰਨੇ ਵੀ ਹੋਰ ਜ਼ਿਆਦਾ ਹੈਂਡੀਕੈਪ ਜਾਂ ਇਸ ਗੇਮ ਦੇ ਵਿੱਚ ਮੁੰਡੇ ਲੱਗੇ ਹੋਏ ਨੇ, ਉਹਨਾਂ ਦਾ ਮਨੋਬਲ ਬਹੁਤ ਜ਼ਿਆਦਾ ਨੀਚੇ ਗਿਰ ਜਾਂਦਾ, ਕਿਉਂਕਿ ਇਹਨਾਂ ਨੇ ਜਿੰਨੇ ਮੁਕਾਮ ਇਹਨਾਂ ਨੇ ਹਾਸਿਲ ਕੀਤੇ ਨੇ, ਹਰ ਇੱਕ ਬੰਦੇ ਦੇ ਬਸ ਦੇ ਵਿੱਚ ਨਹੀਂ ਹੈਗਾ ਇੰਨੇ ਮੁਕਾਮ ਹਾਸਿਲ ਕਰਨੇ। ਇਹਨਾਂ ਨੂੰ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਹੌਸਲਾ ਨਹੀਂ ਹਾਰਿਆ ਅਤੇ ਇਸ ਮੁਕਾਮ ਤੱਕ ਆਪਣੇ ਆਪ ਨੂੰ ਲੈ ਕੇ ਗਏ ਨੇ, ਪਰ ਅੱਜ ਦੇ ਟਾਈਮ ਵਿੱਚ ਸਰਕਾਰ ਇਹਨਾਂ ਦੀ ਕੋਈ ਵੀ ਮਦਦ ਨਹੀਂ ਕਰ ਰਹੀ। ਇਸ ਲਈ ਸਾਰਿਆਂ ਦੀ ਇਹੀ ਸਾਡੀ ਵੀ ਗੁਜ਼ਾਰਿਸ਼ ਹੈ ਕਿ ਸਰਕਾਰ ਇਹਨਾਂ ਦੀ ਕੋਈ ਨਾ ਕੋਈ ਮਦਦ ਕਰੇ।